तो ये तस्वीरें बहुत अहम है। इस समय दी अरविंद केजरीवाल तिहाड़ जेल तो बाहर आ चुके हैं। अरविंद केजरीवाल जमानत मिली सुप्रीम कोर्ट तो अंतरिम जमानत थे, उस तो बाद अरविंद केजरीवाल जेल तो बाहर आए हैं। मुख्यमंत्री भगवंत मान भी दिल्ली पहुंचे हुए ने, सुप्रीम कोर्ट तो 1 जून तक राहत मिली अरविंद केजरीवाल नू, और तिहाड़ जेल तो अज ही बाहर आने का पहले ही जी पूरी जानकारी सामने आ चुकी थी। हुण वो तस्वीरां भी सामने आ चुकी ने जो पूरा काफिला तिहाड़ जेल तो निकलता होया नजर आ रहा है। यह भी तुम्हें दस दिए कि जानकारी है साढ़े को अरविंद केजरीवाल तिहाड़ जेल तो सीधा हुण सीएम हाउस वाले पास रवाना हुए ने, पूरा काफिला गड्डिया निकलिया है। जो जानकारी इस समय है कि अरविंद केजरीवाल इस काफिले के निकले ने, आम आदमी पार्टी के आगू जश्न मनाते हुए नजर आ रहे हैं। सवेर के जो तो सुप्रीम कोर्ट के आदेश आए हैं, सुप्रीम कोर्ट के वालों अरविंद केजरीवाल 1 जून तक शर्तों के नाल जमानत मिली है। केजरीवाल दिल्ली दे विच मुख्यमंत्री ने, पर उन्होंने वालों ईडी की गिरफ्तारी तो बाद भी रिजाइन नहीं किया गया। केजरीवाल शराब नीति केस के जिहड़े ईडी के वालों गिरफ्तार किए गए सी, ते उस तो बाद रिमांड तो बाद उन्होंने तिहाड़ जेल अदालत ने जुडिशियल कस्टडी के विच भेज दिता सी। काबिले गौर है कि शर्तों के नाल जमानत मिली है अरविंद केजरीवाल 1 जून तक। शर्तां की ने कि अरविंद केजरीवाल दिल्ली के सीएम के हाउस दफ्तर के विच नहीं जाणगे, दिल्ली सकत्तरेत के विच नहीं जाणगे, कोई भी फाइल के उत्ते साइन नहीं करेंगे एल जी की परमिशन तो बिना, यह अदालत के आदेश ने। इस दे नाल ही एक्साइज पॉलिसी नूं लैके कोई भी टिप्पणी उन्होंने वालों नहीं दिती जाएगी जनतक तौर के उत्ते, इस दे उत्ते वो गलबात नहीं करेंगे। यह भी अदालत के वालों शर्तां रखिया गई ने। तो चोण प्रचार के लिए अरविंद केजरीवाल यह जमानत मिली है, या तुम एक तरीके कह सकते हो कि यह जमानत अरविंद केजरीवाल आम आदमी पार्टी के कौमी कन्वीनर के तौर के उत्ते दे दी गई, क्योंकि बिल्कुल इस समय इलैक्शन का अखाड़ा भखिया होया है। अदालत के हुई टिप्पणियों के भी कहा गया कि जिहड़ा लोक सभा एक बहुत बड़ा इवेंट हुंदा है लोकतंत्र दे विच, और लोक सभा दीआं चोणां 5 साल बाद आउणीआं ने, उन्हां दी पार्टी चोण मैदान दे विच है, तां इस करके जमानत दित्ती जावे। अदालत ने उसनूं प्रवान कीता है, अदालत ने जमानत दित्ती है। 10 मई दा दिन अरविंद केजरीवाल बाहर आ चुके ने, और उन्हां दा काफला तिहाड़ जेल तो जो रवाना होया उस दीआं तस्वीरां असीं तुहाडे तक दिखा रहे हैं, और कुछ ही पलां दे विच सीएम हाउस पहुंचणगे अरविंद केजरीवाल। और जो असीं जिक्र कर रहे हैं कि अरविंद केजरीवाल पूरे उत्साह के नाल स्वागत करने के लिए अरविंद केजरीवाल का उन्होंने समर्थक वर्कर इस समय नजर आ रहे हैं, इंतजार हो रहा है अरविंद केजरीवाल का कि कदों पहुंचते हैं। उत्थे दी भी तस्वीर असीं तुहानूं दिखा रहे हैं, मीडिया का जमावड़ा एक पासे है, तो इस दे नाल नाल अरविंद केजरीवाल नूं वेलकम कहण दे लई जिहड़े पार्टी के आगू ने, या कहिए कि बिल्कुल दिल्ली की पूरी कैबिनेट एक तरीके नाल पब्बा भार है, और लोकतंत्र की जित इस नूं करार दिता जा रहा है कि अदालत तो जमानत मिल गई अरविंद केजरीवाल नूं। हालांकि बीजेपी के अपने तर्क ने, बीजेपी के वल्लों यह जरूर कहा जा रहा है कि बीजेपी के वालों कि यह सिर्फ एक अंतरिम जमानत है। होर जानकारी के लिए सीधा रुख करते हैं शंकर आनंद साढ़े सहयोगी इस समय साढ़े जुड़ रहे हैं दिल्ली तो। शंकर जानना चाहेंगे आपके पास क्या कुछ इन्फॉर्मेशन इस समय तिहाड़ जेल से रवाना हुए हैं, कौन कौन उनके साथ है और आगे का क्या पूरा प्लान? शंकर मेरी आवाज आप तक आ रही है? चलिए मैं दोबारा कोशिश करूंगा कि आपसे बातचीत हो सके। जिहड़े शंकर आनंद साडे सहयोगी इस समय साडे नाल जुड़े हुए ने पूरी इन्फॉर्मेशन दे नाल, आम आदमी पार्टी इस पूरे फैसले नूं एक जित दे तौर दे उत्ते देख रही है, वेलकम एक तरीके दे नाल कीता जा रहा है। सुप्रीम कोर्ट तो अरविंद केजरीवाल नूं जमानत मिली और तिहाड़ जेल तो उन्होंने वापस आना सी, जो पल पल दी असीं इन्फॉर्मेशन तुहानूं दित्ती है कि ऑलरेडी अरविंद केजरीवाल दे वल्लों तुसीं कह सकदे हो कि जिहड़े ऑर्डर की कॉपी है वो अदालत दे विच अदालत तो जेल दे विच पहुंच गई, ते उस तो बाद पूरा प्रोसैस हुंदा है दस्तावेज़ां वाला,
ਡਾਕੂਮੈਂਟੇਸ਼ਨ ਹੁੰਦੀ ਹੈ ਤੇ ਉਸ ਤੋਂ ਬਾਅਦ ਹੀ ਜੋ ਵੀ ਅਦਾਲਤ ਦੇ ਆਦੇਸ਼ ਨੇ ਉਸ ਦੇ ਹਿਸਾਬ ਦੇ ਨਾਲ ਜੇਲ੍ਹ ਪ੍ਰਸ਼ਾਸਨ ਵੀ ਫੈਸਲਾ ਕਰਦਾ ਹੈ। ਤਾਂ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਜੋ ਫੈਸਲਾ ਕੀਤਾ ਗਿਆ ਜਾਂ ਜੋ ਡਾਕੂਮੈਂਟੇਸ਼ਨ ਹੈ ਉਸ ਤੋਂ ਬਾਅਦ ਤਿਹਾੜ ਜੇਲ੍ਹ ਤੋਂ ਰਵਾਨਾ ਕਰ ਦਿੱਤਾ ਗਿਆ। ਸ਼ੰਕਰ ਆਨੰਦ ਦਾ ਰੁਖ ਕਰਦੇ ਹਾਂ ਸਿੱਧਾ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਜੁੜੇ ਹੋਏ ਨੇ। ਸ਼ੰਕਰ ਤੋਂ ਹੋਰ ਜਾਣਕਾਰੀ ਲਵਾਂਗੇ। ਸ਼ੰਕਰ ਕੀ ਕੁਛ ਤੁਹਾਡੇ ਕੋਲ ਜਾਣਕਾਰੀ ਜਾਣਨਾ ਚਾਹੇਂਗੇ ਇਸ ਸਮੇਂ ਕਿਆ ਕੁਛ ਮਾਹੌਲ ਹੈ ਔਰ ਅਰਵਿੰਦ ਕੇਜਰੀਵਾਲ ਨਿਕਲੇ ਹੈ ਕੌਣ ਕੌਣ ਉਨਕੇ ਸਾਥ ਥਾ ਔਰ ਆਗੇ ਕਾ ਪੂਰਾ ਪਲਾਨ ਕਿਆ ਹੈ ਅਬ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਕਾ। देखिए इस वक्त मैं वार्ड संख्या 3 के ठीक बाहर हूँ। यहाँ पर काफी संख्या में आम आदमी पार्टी के जो कार्यकर्ता है नेता है वो यहाँ पे पहुंचे हुए हैं और खुद पंजाब के मुख्यमंत्री यहाँ पे गेट नंबर 3 के बाहर यहाँ पे इंतजार कर रहे हैं। मुख्यमंत्री अरविंद केजरीवाल के बाहर निकलने का इंतजार कर रहा है और जिस तरह से यहाँ पे देखा जा सकता है कि ढोल और बाजे के साथ में यहाँ पे कार्यकर्ता आए हुए हैं। काफी संख्या में यहाँ पे आए हैं और कहा जा सकता है बड़ी राहत मिली है अरविंद केजरीवाल को, तो इसका एक असर लोकसभा चुनाव के दौरान भी देखने को मिल सकता है क्योंकि ये अंतिम जमानत का एक मिल सकता है। ठीक है शंकर, आपके पास मैं वापस आता हूँ। आवाज भी आपकी थोड़ी क्योंकि वहां पर इस समय शोर बहुत है और पीछे एक तरह से म्यूजिक या ढोल की आवाज भी नजर आ रही है, इसलिए बहुत सारे जो आपके अल्फाज हैं वो दर्शकों तक शायद ना पहुंच पा रहे हों। अपने दर्शकों को दस दिए कि इस समय शंकर आनंद तिहाड़ जेल के बाहर ही मौजूद ने। काबिले गौर भी है कि गेट नंबर 4 तो कट दिता गया, अरविंद केजरीवाल के काफिले को उत्थों रवाना कर दिता गया है। हालांकि पहला कयास लगाए जा रहे सन कि गेट नंबर 3 तो बाहर आने उत्थे जमावड़ा पूरा समर्थकों का अरविंद केजरीवाल के लग गया, पर जिहड़े जेल प्रशासन के वालों क्योंकि प्रोटोकॉल और सुरक्षा का भी ध्यान रखा जाता है तो अरविंद केजरीवाल को उत्थों कढ़ के रवाना कर दिता गया। तो हुण थोड़ी देर के विच अरविंद केजरीवाल पहुंच जाएंगे सीएम हाउस, उत्थे भी खास तौर पर इंतजाम लाजमी तौर पर किए होंगे। ਪੰਜਾਬ ਦੇ ਮੁੱਖ ਮੰਤਰੀ ਵੀ ਦਿੱਲੀ ਰਵਾਨਾ ਹੋ ਗਏ, ਦਿੱਲੀ ਤਿਹਾੜ ਜੇਲ੍ਹ ਦੇ ਬਾਹਰ ਉਹ ਵੀ ਪਹੁੰਚ ਗਏ ਸੀ। ਮੁੱਖ ਮੰਤਰੀ ਭਗਵੰਤ ਮਾਨ ਔਰ ਕੇਜਰੀਵਾਲ ਨੂੰ 1 ਜੂਨ ਤੱਕ ਸ਼ਰਤਾਂ ਦੇ ਨਾਲ ਰਾਹਤ ਮਿਲੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਰਿਸੀਵ ਕੀਤਾ ਤੇ ਉਸ ਤੋਂ ਬਾਅਦ ਰਵਾਨਾ ਹੋਏ ਨੇ ਸੀਐਮ ਹਾਊਸ ਦੇ ਲਈ। ਉੱਥੇ ਦੀਆਂ ਵੀ ਕੀ ਤਿਆਰੀਆਂ ਨੇ, ਉੱਥੇ ਕੀ ਕੁਝ ਇਸ ਸਮੇਂ ਮਾਹੌਲ ਹੈ ਉਹ ਵੀ ਤਸਵੀਰਾਂ ਦੇ ਜ਼ਰੀਏ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਅਰਵਿੰਦ ਕੇਜਰੀਵਾਲ ਨੂੰ ਮਿਲਣੀ ਜ਼ਮਾਨਤ ਕਿੰਨੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਨਜ਼ਰੀਏ ਦੇ ਨਾਲ ਇਹ ਸਮਝਿਆ ਜਾ ਸਕਦਾ ਕਿ ਪੰਜਾਬ ਦੀ ਲੀਡਰਸ਼ਿਪ ਨੇ ਵੀ ਦਿੱਲੀ ਕੂਚ ਕਰ ਦਿੱਤਾ, ਮੁੱਖ ਮੰਤਰੀ ਖੁਦ ਚਲੇ ਗਏ ਔਰ ਕਿਉਂਕਿ ਬਹੁਤ ਚੋਣ ਅਖਾੜਾ ਇਸ ਸਮੇਂ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ। 1-1 ਮਿੰਟ ਚੋਣ ਪ੍ਰਚਾਰ ਨੂੰ ਲੈ ਕੇ ਸਿਆਸੀ ਆਗੂਆਂ ਦੇ ਵੱਲੋਂ ਇਸਦਾ ਇਸਤੇਮਾਲ ਕੀਤਾ ਜਾਂਦਾ ਹੈ, ਪਰ ਬਾਵਜੂਦ ਇਸ ਦੇ ਦਿੱਲੀ ਦਾ ਰੁਖ ਕੀਤਾ ਗਿਆ ਅਰਵਿੰਦ ਕੇਜਰੀਵਾਲ ਨੂੰ ਰਿਸੀਵ ਕਰਨ ਦੇ ਲਈ। ਤਾਂ ਇਹ ਸਮਝਿਆ ਜਾ ਸਕਦਾ ਕਿ ਕਿਵੇਂ ਇਹ ਇੱਕ ਵੱਡੀ ਖਬਰ ਆਮ ਆਦਮੀ ਪਾਰਟੀ ਦੇ ਲਈ ਜ਼ਰੂਰ ਹੈ। ਖੈਰ ਇਸ ਸਭ ਦੇ ਵਿਚਾਲੇ ਹੁਣ ਸਵਾਲ ਇਹ ਵੀ ਹੈ ਕਿ ਇੰਪੈਕਟ ਕਿਸ ਤਰੀਕੇ ਦੇ ਨਾਲ ਲੋਕ ਸਭਾ ਇਲੈਕਸ਼ਨ ਨੂੰ ਪੰਜਾਬ ਤੇ ਖਾਸ ਤੌਰ ਤੇ ਦਿੱਲੀ ਦੇ ਵਿੱਚ ਕਰਦਾ ਹੈ ਜਾਂ ਪੂਰੇ ਦੇਸ਼ ਦੇ ਵਿੱਚ ਵੱਖ ਵੱਖ ਥਾਵਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਦੀ ਰਿਹਾਈ ਕਰਦੀ ਹੈ। ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ ਅਰਵਿੰਦ ਕੇਜਰੀਵਾਲ, ਜਿਹੜਾ ਕਾਫਲਾ ਜਾ ਰਿਹਾ ਉਸ ਦੀਆਂ ਤਸਵੀਰਾਂ ਵੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਔਰ ਕਾਬਿਲੇ ਗੌਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਵਿੱਚ ਉਹਨੇ ਰਿਸੀਵ ਕੀਤਾ। ਦੇਖੋ ਉਹਨਾਂ ਦੀ ਰਿਹਾਈ, ਉਹਨਾਂ ਦੀ ਅੰਤਰਿਮ ਜ਼ਮਾਨਤ ਇੱਕ ਤਰੀਕੇ ਨਾਲ ਦਿੱਲੀ ਔਰ ਪੰਜਾਬ ਦੇ ਇਲੈਕਸ਼ਨ ਨੂੰ ਲੈ ਕੇ ਤਾਂ ਬਹੁਤ ਅਹਿਮ ਹੋ ਸਕਦੀ ਹੈ। 2022 ਦੇ ਇਲੈਕਸ਼ਨ ਦੇ ਵਿੱਚ ਪੰਜਾਬ 'ਚ ਮੋਰਚਾ ਸੰਭਾਲਿਆ ਗਿਆ ਅਰਵਿੰਦ ਕੇਜਰੀਵਾਲ ਦੇ ਵੱਲੋਂ, ਉਹ ਬਹੁਤ ਇੰਪੋਰਟੈਂਟ ਸੀ। ਪੰਜਾਬ ਦੇ ਵਿੱਚ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਸ ਤਰੀਕੇ ਦੇ ਬੈਨਰ ਪੋਸਟਰ ਲੱਗੇ ਸੀ। 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਤੇ ਹੁਣ ਇੱਕ ਟੈਸਟ ਦੇ ਤੌਰ ਦੇ ਉੱਤੇ ਹੈ ਲੋਕ ਸਭਾ ਦੀ ਚੋਣ। ਮੁੱਖ ਮੰਤਰੀ ਭਗਵੰਤ ਮਾਨ 13-0 ਦਾ ਨਾਰਾ ਦੇ ਰਹੇ ਨੇ ਕਿ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ ਲੋਕ ਸਭਾ ਦੀਆਂ ਪੰਜਾਬ ਦੇ ਵਿੱਚ। ਪਰ ਦੂਜੇ ਪਾਸੇ ਸਵਾਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਦੇ ਆਉਣ ਦੇ ਨਾਲ ਕੀ ਆਮ ਆਦਮੀ ਪਾਰਟੀ ਨੂੰ ਇੱਕ ਤਰੀਕੇ ਨਾਲ ਸੰਜੀਵਨੀ ਮਿਲ ਗਈ ਹੈ?
ਕਿਉਂਕਿ ਦਿੱਲੀ ਦੇ ਵਿੱਚ ਵੀ ਚੋਣ ਪ੍ਰਚਾਰ ਕਰਨਗੇ। ਚੋਣ ਪ੍ਰਚਾਰ ਦੇ ਲਈ ਹੀ ਇੱਕ ਤਰੀਕੇ ਨਾਲ ਅੰਤਰਿਮ ਜ਼ਮਾਨਤ ਦਿੱਤੀ ਗਈ ਹੈ। ਚੋਣ ਪ੍ਰਚਾਰ ਦੇ ਉੱਤੇ, ਚੋਣ ਪ੍ਰਚਾਰ ਦੇ ਦੌਰਾਨ ਭਾਸ਼ਣਾਂ ਦੇ ਉੱਤੇ ਕੋਈ ਰੋਕ ਨਹੀਂ ਹੈ। ਅਰਵਿੰਦ ਕੇਜਰੀਵਾਲ ਆਪਣੀ ਗੱਲ ਰੱਖ ਸਕਣਗੇ, ਔਰ ਹਾਲਾਂਕਿ ਐਕਸਾਈਜ਼ ਪਾਲਿਸੀ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੋਈ ਟਿੱਪਣੀ ਨਹੀਂ ਕੀਤੀ ਜਾਏਗੀ। ਅਦਾਲਤ ਦੇ ਵੱਲੋਂ ਸ਼ਰਤ ਰੱਖੀ ਗਈ ਹੈ, ਯਾਨੀ ਕਿ ਸਟੇਜਾਂ ਤੋਂ ਵੀ ਉਮੀਦ ਕੀਤੀ ਜਾ ਸਕਦੀ ਹੈ ਕਿ ਅਰਵਿੰਦ ਕੇਜਰੀਵਾਲ ਐਕਸਾਈਜ਼ ਪਾਲਿਸੀ ਨੂੰ ਲੈ ਕੇ ਤਾਂ ਨਹੀਂ ਬੋਲਣਗੇ, ਪਰ ਦੂਜੇ ਪਾਸੇ ਚੋਣ ਪ੍ਰਚਾਰ ਦੇ ਵਿੱਚ ਤਾਂ ਪੂਰੀ ਵਾਹ ਲਗਾਉਂਦੇ ਹੋਏ ਨਜ਼ਰ ਆਉਣਗੇ। ਸ਼ੁੱਕਰਵਾਰ ਦਾ ਦਿਨ ਹੈ, 10 ਮਈ ਹੈ, ਔਰ ਸ਼ਾਮ ਕਰੀਬ 7 ਵਜੇ ਉਹ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ ਅਤੇ ਥੋੜ੍ਹੀ ਦੇਰ ਦੇ ਵਿੱਚ ਅਰਵਿੰਦ ਕੇਜਰੀਵਾਲ ਪਹੁੰਚਣਗੇ। ਜੇ ਅਸੀਂ ਜ਼ਿਕਰ ਕਰੀਏ ਤਾਂ CM ਹਾਊਸ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕੁਝ ਗੱਡੀਆਂ ਪਹੁੰਚੀਆਂ ਨੇ ਕਾਫਲੇ ਦੀਆਂ, ਔਰ ਫਿਲਹਾਲ ਤਸਵੀਰ ਦੇ ਵਿੱਚ ਜਾਂ ਗੱਡੀ ਦੇ ਵਿੱਚ ਅਰਵਿੰਦ ਕੇਜਰੀਵਾਲ ਤਾਂ ਨਜ਼ਰ ਨਹੀਂ ਆਏ। ਅਰਵਿੰਦ ਕੇਜਰੀਵਾਲ ਨਜ਼ਰ ਆ ਰਹੇ ਨੇ ਤਾਂ ਇਹ ਪੂਰਾ ਕਾਫਲਾ ਅਰਵਿੰਦ ਕੇਜਰੀਵਾਲ ਦਾ। ਜੀ ਹਾਂ, ਅਰਵਿੰਦ ਕੇਜਰੀਵਾਲ ਨਜ਼ਰ ਆ ਰਹੇ। ਗੌਰ ਦੇ ਨਾਲ ਇਸ ਗੱਡੀ ਦੇ ਵਿੱਚ ਪਹਿਲੀ ਸੀਟ ਦੇ ਉੱਤੇ ਬਿਲਕੁਲ ਡਰਾਈਵਰ ਦੇ ਖੱਬੇ ਵਾਲੀ ਸੀਟ ਦੇ ਉੱਤੇ ਅਰਵਿੰਦ ਕੇਜਰੀਵਾਲ ਬੈਠੇ ਹੋਏ ਨੇ। ਇਹ ਪਹਿਲੀਆਂ ਤਸਵੀਰਾਂ ਨੇ ਅਰਵਿੰਦ ਕੇਜਰੀਵਾਲ ਦੀਆਂ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ, ਅੰਤਰਿਮ ਜ਼ਮਾਨਤ ਮਿਲਣ ਤੋਂ ਬਾਅਦ, 21 ਮਾਰਚ ਤੋਂ ਬਾਅਦ ਗ੍ਰਿਫਤਾਰੀ ਤੋਂ ਬਾਅਦ ਜਿਹੜੀ ਇੱਕ ਤਰੀਕੇ ਨਾਲ ਰਿਹਾਈ ਜਾਂ ਫਿਰ ਰਾਹਤ ਤੋਂ ਬਾਅਦ ਦੀਆਂ ਪਹਿਲੀਆਂ ਤਸਵੀਰਾਂ ਨੇ। ਅਰਵਿੰਦ ਕੇਜਰੀਵਾਲ ਪਹੁੰਚੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ, ਉਹਨਾਂ ਦੇ ਸਮਰਥਕ ਪਹਿਲਾਂ ਹੀ ਉੱਥੇ ਪਹੁੰਚੇ ਹੋਏ ਸੀ ਇੱਕ ਤਰੀਕੇ ਨਾਲ ਵੈਲਕਮ ਕਰਨ ਦੇ ਲਈ, ਔਰ ਉੱਥੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਇਸ ਸਮੇਂ ਦਿੱਲੀ ਤੋਂ ਲਾਈਵ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ, ਕੇਜਰੀਵਾਲ ਉੱਥੇ ਪਹੁੰਚੇ ਨੇ, ਔਰ ਲਾਜ਼ਮੀ ਤੌਰ 'ਤੇ ਹੋ ਸਕਦਾ ਕਿ ਅਰਵਿੰਦ ਕੇਜਰੀਵਾਲ ਆਪਣੀ ਕੋਈ ਗੱਲ ਰੱਖਣ, ਇੱਥੇ ਜਿਹੜੇ ਉਹਨਾਂ ਦੇ ਵਰਕਰ, ਉਹਨਾਂ ਦੇ ਸਹਿਯੋਗੀ ਆਗੂ ਪਹੁੰਚੇ ਹੋਏ ਨੇ, ਉਹ ਉਹਨਾਂ ਨੂੰ ਸੰਬੋਧਨ ਇੱਕ ਤਰੀਕੇ ਨਾਲ ਕਰਨ। ਜੋ ਸਾਨੂੰ ਗੱਡੀ ਦੇ ਵਿੱਚ ਫਿਲਹਾਲ ਨਜ਼ਰ ਆਇਆ ਉਹ ਅਰਵਿੰਦ ਕੇਜਰੀਵਾਲ ਹੀ ਲੱਗ ਰਹੇ ਸੀ, ਹਾਲਾਂਕਿ ਜਦੋਂ ਬਾਹਰ ਆਉਂਦੇ ਨੇ ਅਰਵਿੰਦ ਕੇਜਰੀਵਾਲ ਕੋਈ ਗੱਲ ਕਰਦੇ ਨੇ, ਨਹੀਂ ਕਰਦੇ ਉਹ ਥੋੜ੍ਹੀ ਦੇਰ ਦੇ ਵਿੱਚ ਹੀ ਸਾਫ਼ ਹੋਵੇਗਾ। ਇਹ ਦਿੱਲੀ ਤੋਂ ਅਹਿਮ ਤਸਵੀਰਾਂ ਨੇ, ਪੰਜਾਬ ਅਤੇ ਦਿੱਲੀ ਦੀ ਸਿਆਸਤ ਦੇ ਲਈ ਅਹਿਮ ਤਸਵੀਰਾਂ ਨੇ, ਇਨਫੈਕਟ ਪੂਰੇ ਦੇਸ਼ ਦੀ ਸਿਆਸਤ ਦੇ ਲਈ ਬਹੁਤ ਅਹਿਮ ਤਸਵੀਰਾਂ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਇੱਕ ਵੱਡਾ ਨਾਮ ਸਿਆਸਤ ਦੇ ਵਿੱਚ ਬਣਿਆ ਹੈ ਪਿਛਲੇ ਕੁਝ ਟਾਈਮ ਦੇ ਵਿੱਚ, ਪਿਛਲੇ 10-12 ਸਾਲਾਂ ਦੇ ਵਿੱਚ। ਤਾਂ ਅਰਵਿੰਦ ਕੇਜਰੀਵਾਲ ਹੁਣ ਪਹੁੰਚੇ ਨੇ CM ਹਾਊਸ, ਜਿਹੜੀ ਉਹਨਾਂ ਦੀ ਰਿਹਾਇਸ਼ ਹੈ ਉੱਥੇ ਹੀ ਵੈਲਕਮ ਕਰਨ ਦੇ ਲਈ ਅਰਵਿੰਦ ਕੇਜਰੀਵਾਲ ਨੂੰ ਉਹਨਾਂ ਦੇ ਜਿਹੜੇ ਆਗੂ ਨੇ ਜਾਂ ਵਰਕਰ ਨੇ, ਜਿਹੜੇ ਸਾਥੀ ਨੇ ਉੱਥੇ ਪਹੁੰਚੇ ਹੋਏ ਨੇ। ਔਰ ਦਿਨ ਭਰ ਜਸ਼ਨ ਦੀਆਂ ਤਸਵੀਰਾਂ, ਜਦੋਂ ਤੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ ਜਸ਼ਨ ਦੀਆਂ ਤਸਵੀਰਾਂ ਆਪਾਂ ਲਗਾਤਾਰ ਦੇਖਦੇ ਰਹੇ ਹਾਂ। ਇਹ ਕਾਰ ਜਿਸ ਦੇ ਵਿੱਚ ਤੁਸੀਂ ਨਜ਼ਰ ਜਾ ਰਹੀ ਹੈ ਤੁਹਾਡੀ, ਬਿਲਕੁਲ ਫਰੰਟ ਵਾਲੇ ਸ਼ੀਸ਼ੇ ਦੇ ਅੱਗੇ ਬਿਲਕੁਲ ਅਰਵਿੰਦ ਕੇਜਰੀਵਾਲ ਬੈਠੇ ਹੋਏ ਨੇ। ਅਰਵਿੰਦ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਮਿਲਣ ਤੋਂ ਬਾਅਦ ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ ਉਹ, ਔਰ CM ਭਗਵੰਤ ਮਾਨ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਪਹੁੰਚੇ ਪੰਜਾਬ ਤੋਂ। ਖਾਸ ਤੌਰ 'ਤੇ ਦਿੱਲੀ ਚਲੇ ਗਏ ਉਹ, ਆਪਣੀ ਇਲੈਕਸ਼ਨ ਕੈਂਪੇਨ ਜਿਹੜੀ ਉਹਨਾਂ ਨੇ ਇੱਥੇ ਸ਼ੁਰੂ ਕੀਤੀ ਹੋਈ ਹੈ ਉਸ ਨੂੰ ਥੋੜ੍ਹਾ ਜਿਹਾ ਹੋਲਡ ਕਰਕੇ, ਔਰ ਦਿੱਲੀ ਦਾ ਉਹਨਾਂ ਨੇ ਰੁੱਖ ਕੀਤਾ, ਔਰ ਹੋਰ ਵੀ ਵੱਖ ਵੱਖ ਜਿਹੜੇ ਪੰਜਾਬ ਤੋਂ ਲੀਡਰਸ਼ਿਪ ਹੈ ਉਹ ਵੀ ਦਿੱਲੀ ਪਹੁੰਚੀ ਹੋਈ ਹੈ। ਇੱਕਵੰਜਾ ਦਿਨ ਬਾਅਦ ਰਿਹਾਈ ਹੋਈ ਹੈ, ਸੁਪਰੀਮ ਕੋਰਟ ਨੇ 1 ਜੂਨ ਤੱਕ ਸ਼ਰਤਾਂ ਦੇ ਨਾਲ ਅੰਤਰਿਮ ਜ਼ਮਾਨਤ ਦਿੱਤੀ ਹੈ ਅਰਵਿੰਦ ਕੇਜਰੀਵਾਲ ਨੂੰ। ਇਹ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਅਰਵਿੰਦ ਕੇਜਰੀਵਾਲ ਦੇ ਸਵਾਗਤ ਦੇ ਲਈ ਆਮ ਆਦਮੀ ਪਾਰਟੀ ਦੇ ਵਰਕਰ, ਲੀਡਰ, ਉਹਨਾਂ ਦਾ ਜਮਾਵੜਾ, ਮੀਡੀਆ ਦਾ ਜਮਾਵੜਾ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ, ਔਰ ਕੇਜਰੀਵਾਲ ਬਾਹਰ ਆਉਂਦੇ ਨੇ। ਕੇਜਰੀਵਾਲ ਦੀ ਪਹਿਲੀ ਤਸਵੀਰ ਤਾਂ ਗੱਡੀ ਦੀ ਸਨਰੂਫ ਤੋਂ ਨਿਕਲ ਕੇ ਕੇਜਰੀਵਾਲ ਆਪਣੇ ਸਮਰਥਕਾਂ ਦਾ ਧੰਨਵਾਦ ਕਰਦੇ ਹੋਏ, ਬਹੁਤ ਅਹਿਮ ਤਸਵੀਰ ਇਸ ਸਮੇਂ ਦੀ ਆਮ ਆਦਮੀ ਪਾਰਟੀ ਨੂੰ। ਇਹ ਤਸਵੀਰ ਇੱਕ ਸੰਜੀਵਨੀ ਦੀ ਤਰ੍ਹਾਂ ਲੱਗ ਰਹੀ ਹੈ ਕਿ ਵਾਕਈ ਹੀ ਇਹ ਸੰਜੀਵਨੀ ਦੀ ਤਰ੍ਹਾਂ ਹੋਏਗੀ ਕਿ ਪੰਜਾਬ ਤੇ ਦਿੱਲੀ ਦੀਆਂ ਚੋਣਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਮਿਲੀ ਅੰਤਰਿਮ ਜ਼ਮਾਨਤ ਕੋਈ ਵੱਡਾ ਇੰਪੈਕਟ ਪਾਏਗੀ। ਅਰਵਿੰਦ ਕੇਜਰੀਵਾਲ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਉਣਗੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਔਰ ਕੇਜਰੀਵਾਲ ਦੀਆਂ ਤਸਵੀਰਾਂ
ਜੇਲ੍ਹ ਤੋਂ ਰਿਹਾਈ ਤੋਂ ਬਾਅਦ ਜਦੋਂ ਪਹੁੰਚੇ ਨੇ ਆਪਣੇ ਵਰਕਰਾਂ ਆਪਣੇ ਸਾਥੀਆਂ ਦੇ ਵਿਚਾਲੇ ਤਾਂ ਗੱਡੀ ਅੱਗੇ ਨਹੀਂ ਜਾ ਪਾ ਰਹੀ ਸੀ ਤਾਂ ਆਪਣੀ ਕਾਰ ਦੇ ਉੱਤੇ ਹੀ ਸਨਰੂਫ ਤੋਂ ਬਾਹਰ ਨਿਕਲ ਕੇ ਅਰਵਿੰਦ ਕੇਜਰੀਵਾਲ ਉਹ ਸੰਬੋਧਨ ਵੀ ਕਰ ਰਹੇ ਨੇ ਸੁਣਦੇ ਹਾਂ। सबसे पहले मैं हनुमान जी के चरणों में वंदना करना चाहता हूं। हनुमान जी के आशीर्वाद से ਅਰਵਿੰਦ ਕੇਜਰੀਵਾਲ ਦੀ ਰਿਹਾਈ ਤੋਂ ਬਾਅਦ ਇੱਕ ਤਰੀਕੇ ਨਾਲ ਇਹ ਪਹਿਲੀ ਸਪੀਚ ਜੋ ਆਪਣੇ ਵਰਕਰਾਂ ਤੇ ਆਗੂਆਂ ਦੇ ਨਾਲੋਂ ਗੱਲਬਾਤ ਕਰਦੇ ਨਜ਼ਰ ਆਏ ਨੇ ਗੱਡੀ ਦੀ ਸਨਰੂਫ ਦੇ ਵਿੱਚੋਂ ਨਿਕਲ ਕੇ ਉਹ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਨਾਲ ਹੀ ਜ਼ਿਕਰ ਉਹਨਾਂ ਨੇ ਕੀਤਾ ਧੰਨਵਾਦ ਜੁਡੀਸ਼ਰੀ ਦਾ ਅੰਤਰਿਮ ਜ਼ਮਾਨਤ ਦੇਣ ਦੇ ਲਈ ਤੇ ਇਸ ਦੇ ਨਾਲ ਨਾਲ ਐਲਾਨ ਕਰ ਦਿੱਤਾ ਕਿ ਕੱਲ੍ਹ ਸਵੇਰੇ 11 ਵਜੇ ਯਾਨੀ ਕਿ ਸ਼ਨੀਵਾਰ ਸਵੇਰੇ 11 ਵਜੇ ਉਹਨਾਂ ਦੇ ਵੱਲੋਂ ਹਨੂੰਮਾਨ ਮੰਦਿਰ ਪਹੁੰਚ ਕੇ ਦਿੱਲੀ ਦੇ ਵਿੱਚ ਉਹ ਮੱਥਾ ਟੇਕਿਆ ਜਾਏਗਾ ਉੱਥੇ ਜਿਹੜੇ ਪਾਰਟੀ ਦੇ ਵਰਕਰ ਪਹੁੰਚਣਗੇ ਔਰ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ 1 ਵਜੇ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਯਾਨੀ ਕਿ ਅਰਵਿੰਦ ਕੇਜਰੀਵਾਲ
ਕੱਲ 1 ਵਜੇ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਖੁੱਲ੍ਹ ਕੇ ਬੋਲਣਗੇ ਕਿ ਆਖਿਰ ਕੀ ਕੁਝ ਹੋਇਆ ਪਿਛਲੇ 1.5 ਮਹੀਨੇ ਦੇ ਵਿੱਚ ਜਦੋਂ ਤੋਂ ਜੇਲ੍ਹ ਦੇ ਵਿੱਚ ਗਏ ਨੇ, ਉੱਥੇ ਜਾ ਕੇ ਕੀ ਹੋਇਆ, ਈਡੀ ਨੂੰ ਲੈ ਕੇ ਬਹੁਤ ਸਾਰੀਆਂ ਹੋ ਸਕਦਾ ਕਿ ਉਹਨਾਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਜਾਣ ਬੀਜੇਪੀ ਨੂੰ ਲੈ ਕੇ ਅਤੇ ਅੱਗੇ ਦੀ ਰੂਪਰੇਖਾ ਲੋਕ ਸਭਾ ਚੋਣਾਂ ਨੂੰ ਲੈ ਕੇ, ਕਿਉਂਕਿ ਇੰਡੀਆ ਬਲੌਕ ਦੇ ਇੱਕ ਅਹਿਮ ਮੈਂਬਰ ਨੇ ਅਰਵਿੰਦ ਕੇਜਰੀਵਾਲ, ਔਰ ਪ੍ਰੈਸ ਕਾਨਫਰੰਸ ਕੱਲ੍ਹ ਨੂੰ 1 ਵਜੇ ਦਿੱਲੀ ਦੇ ਵਿੱਚ ਜਿਹੜਾ ਇਲੈਕਸ਼ਨ ਹੈ, ਆਮ ਆਦਮੀ ਪਾਰਟੀ ਕਾਂਗਰਸ ਦੇ ਨਾਲ ਮਿਲ ਕੇ ਲੜ ਰਹੀ ਹੈ, ਹਰਿਆਣਾ 'ਚ ਕਾਂਗਰਸ ਨਾਲ ਮਿਲ ਕੇ ਲੜ ਰਹੀ ਹੈ, ਪੰਜਾਬ ਦੇ ਵਿੱਚ ਹਾਲਾਂਕਿ ਅਲਾਇੰਸ ਦੇ ਉੱਤੇ ਸਹਿਮਤੀ ਨਹੀਂ ਬਣ ਸਕੀ। ਕੱਲ੍ਹ 11 ਵਜੇ ਅਰਵਿੰਦ ਕੇਜਰੀਵਾਲ ਹਨੂੰਮਾਨ ਮੰਦਿਰ ਪਹੁੰਚਣਗੇ, ਦਿੱਲੀ ਦਾ ਬਹੁਤ ਮਸ਼ਹੂਰ ਹਨੂੰਮਾਨ ਮੰਦਿਰ ਹੈ ਅਤੇ ਉੱਥੇ ਪਹੁੰਚ ਕੇ ਉਹ ਮੱਥਾ ਟੇਕਣਗੇ ਅਤੇ ਉਸ ਤੋਂ ਬਾਅਦ 1 ਵਜੇ ਅਰਵਿੰਦ ਕੇਜਰੀਵਾਲ ਦੇ ਵੱਲੋਂ 1 ਵਜੇ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ ਪਾਰਟੀ ਹੈੱਡ ਆਫਿਸ ਦੇ ਵਿੱਚ, ਜਿਹੜਾ ਪਾਰਟੀ ਆਫਿਸ ਹੈ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ, ਉੱਥੇ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਤਾਂ ਅਰਵਿੰਦ ਕੇਜਰੀਵਾਲ ਪਹੁੰਚੇ ਨੇ, ਅਰਵਿੰਦ ਕੇਜਰੀਵਾਲ ਪਹੁੰਚੇ ਅਤੇ ਉਸ ਤੋਂ ਬਾਅਦ, ਕਿਉਂਕਿ ਬਹੁਤ ਕਾਫਿਲਾ ਬਾਹਰ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ, ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕ ਪਹੁੰਚੇ ਹੋਏ ਨੇ, ਅਤੇ ਬਾਹਰ ਹੀ ਉਹਨਾਂ ਦੇ ਵੱਲੋਂ ਗੱਲਬਾਤ ਕਰਨ ਤੋਂ ਬਾਅਦ ਇਹ ਕਲੀਅਰ ਕਰ ਦਿੱਤਾ ਗਿਆ ਕਿ ਆਪਾਂ ਕੱਲ੍ਹ ਨੂੰ 11 ਵਜੇ ਅਤੇ 1 ਵਜੇ ਜ਼ਰੂਰ ਉੱਥੇ ਮੁਲਾਕਾਤ ਹੋਏਗੀ, ਮਿਲਾਂਗੇ, ਅਤੇ ਉਸ ਤੋਂ ਬਾਅਦ ਹੁਣ ਉਹ ਅੱਗੇ ਨਿਕਲ ਚੁੱਕੇ ਨੇ, ਯਾਨੀ ਕਿ ਹੁਣ ਅਰਵਿੰਦ ਕੇਜਰੀਵਾਲ ਸ਼ਾਇਦ ਮੀਡੀਆ ਦੇ ਨਾਲ ਸਿੱਧੇ ਤੌਰ 'ਤੇ ਉਸ ਤਰੀਕੇ ਨਾਲ ਗੱਲਬਾਤ ਕੋਈ ਨਾ ਕਰਨ, ਤਾਂ ਕੱਲ੍ਹ 1 ਵਜੇ ਤੱਕ ਦਾ ਇੰਤਜ਼ਾਰ ਕਰਨਾ ਹੋਏਗਾ ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਵੀ, ਅਤੇ ਦੂਜੇ ਪਾਸੇ ਜਿਹੜੇ ਪਾਰਟੀ ਦੇ ਆਗੂ ਨੇ ਉਹਨਾਂ ਨੂੰ ਵੀ। ਤਾਂ ਅਰਵਿੰਦ ਕੇਜਰੀਵਾਲ ਦਾ ਕਾਫਲਾ ਪਹੁੰਚਿਆ ਹੈ, ਔਰ ਦਿੱਲੀ ਤੋਂ ਇਸ ਸਮੇਂ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ ਅਰਵਿੰਦ ਕੇਜਰੀਵਾਲ, ਔਰ ਸੁਣਦੇ ਹਾਂ ਕਿ ਕੁਝ ਇਸ ਸਮੇਂ ਬਿਆਨ ਵੀ ਆ ਰਹੇ ਨੇ। तहे दिल से शुक्रिया करती हूँ। अरविंद केजरीवाल जी ने दिल्ली में और पंजाब में अद्भुत काम किए, पूरे देश के लोग उनसे बहुत ज्यादा प्यार करते हैं। आज जब वो जेल से छूट कर आए हैं, पूरे देश में एक खुशी और उम्मीद की लहर है जो कि वोट में जरूर बदलेगी। हम जीतेंगे और बहुत भारी मार्जिन से जीतेंगे। ਤਾਂ ਸਵਾਤੀ ਮਾਲੇਵਾਲ ਨੂੰ ਤੁਸੀਂ ਸੁਣ ਰਹੇ ਸੀ, ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ। ਗੋਪਾਲ ਰਾਏ ਕੀ ਕਹਿ ਰਹੇ ਹਨ, ਸੁਣਦੇ ਹਾਂ। ਸਾਰੀ ਖਤਮ ਹੋਣ ਜਾ ਰਹੀ ਹੈ। ਤਾਂ ਅਰਵਿੰਦ ਕੇਜਰੀਵਾਲ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਥੋੜੀ ਦੇਰ ਦੇ ਵਿੱਚ ਸੁਣਾਉਂਦੇ ਹਾਂ ਕਿ ਕੇਜਰੀਵਾਲ ਦੇ ਵੱਲੋਂ ਆਪਣੇ ਬਿਆਨ ਦੇ ਵਿੱਚ ਕੀ ਕਿਹਾ ਗਿਆ ਹੈ। ਗੱਡੀ ਦੇ ਸਨਰੂਫ ਦੇ ਵਿੱਚੋਂ ਨਿਕਲ ਕੇ ਉਹ ਗੱਲਬਾਤ ਕਰ ਰਹੇ ਸੀ ਆਪਣੇ ਸਹਿਯੋਗੀਆਂ ਦੇ ਨਾਲ, ਆਪਣੀ ਪਾਰਟੀ ਦੇ ਵਰਕਰਾਂ ਦੇ ਨਾਲ, ਜਿਹੜੇ ਆਗੂ ਪਹੁੰਚੇ ਹੋਏ ਸਨ ਉਹਨਾਂ ਦੇ ਨਾਲ। ਇਹ ਮੁਲਾਕਾਤ ਬਹੁਤ ਅਹਿਮ ਲਾਜ਼ਮੀ ਤੌਰ 'ਤੇ ਹੈ, ਔਰ ਮੀਡੀਆ ਦਾ ਜਮਾਵੜਾ ਵੀ ਉੱਥੇ। ਅਰਵਿੰਦ ਕੇਜਰੀਵਾਲ ਨੇ ਆਪਣੀਆਂ ਟਿੱਪਣੀਆਂ ਦੇ ਵਿੱਚ, ਪਹਿਲੀ ਟਿੱਪਣੀਆਂ ਦੇ ਵਿੱਚ ਸਿਰਫ ਧੰਨਵਾਦ ਕੀਤਾ ਪਰਮਾਤਮਾ ਦਾ, ਵਰਕਰਾਂ ਦਾ, ਜੁਡੀਸ਼ਰੀ ਦਾ, ਅਤੇ ਉਸ ਤੋਂ ਬਾਅਦ ਅੱਗੇ ਦਾ ਪਲਾਨ ਦੱਸਿਆ ਕਿ ਆਖਿਰ ਅੱਗੇ ਦੀ ਪੂਰੀ ਰੂਪਰੇਖਾ ਕੀ ਰਹੇਗੀ। ਹਾਲਾਂਕਿ ਇਸ ਤੋਂ ਬਾਅਦ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਟਿੱਪਣੀ ਤੋਂ ਫਿਲਹਾਲ ਤਾਂ ਬਚਦੇ ਨਜ਼ਰ ਆਏ ਨੇ। दिल्ली को इससे बहुत ताकत मिली है और तानाशाही के खिलाफ लड़ाई और मजबूत होगी। ये लड़ाई हम लड़ेंगे और लड़ाई हम जीतेंगे। लोकसभा चुनाव में फायदा होगा सर? पूरी ताकत के साथ इस लोकसभा चुनाव में तानाशाही खत्म होने जा रही है। ਤਾਂ ਗੋਪਾਲ ਰਾਏ ਨੂੰ ਤੁਸੀਂ ਸੁਣ ਰਹੇ ਸੀ, ਉਹਨਾਂ ਦੇ ਵੱਲੋਂ ਵੈਲਕਮ ਸਵੇਰ ਤੋਂ ਹੀ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਆਗੂ ਨੇ, ਉਹਨਾਂ ਦੇ ਵੱਲੋਂ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਔਰ ਕੇਜਰੀਵਾਲ ਨੇ ਕਿਹਾ ਕਿ ਤੁਹਾਡੇ ਵਿਚਾਲੇ ਆ ਕੇ ਬਹੁਤ ਚੰਗਾ ਲੱਗਿਆ। ਜੋ ਮੈਂ ਜ਼ਿਕਰ ਕਰ ਰਿਹਾ ਸੀ ਕਿ ਅਰਵਿੰਦ ਕੇਜਰੀਵਾਲ ਨੇ ਜਿਹੜੀਆਂ 2-4 ਗੱਲਾਂ ਕਹੀਆਂ, ਬਹੁਤ ਛੋਟੀ ਜਿਹੀ ਇੱਕ ਤੁਸੀਂ ਕਹਿ ਸਕਦੇ ਹੋ ਕਿ ਸਪੀਚ ਸੀ, ਜਦੋਂ ਅੱਜ ਬਾਹਰ ਆ ਕੇ ਮਿਲੇ ਨੇ ਆਪਣੇ ਸਾਥੀਆਂ ਦੇ ਨਾਲ, ਕਿ ਉੱਥੇ ਸਿਰਫ ਉਹਨਾਂ ਦੇ ਵੱਲੋਂ ਧੰਨਵਾਦ ਕੀਤਾ ਗਿਆ ਸੁਪਰੀਮ ਕੋਰਟ ਦਾ,
ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਾਹਰ ਆ ਕੇ ਬਹੁਤ ਤੁਹਾਡੇ ਵਿਚਾਲੇ ਆ ਕੇ ਬਹੁਤ ਵਧੀਆ ਲੱਗ ਰਿਹਾ ਹੈ, ਇਨਕਲਾਬ ਦੇ ਨਾਅਰੇ ਲੱਗੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ 11:30 ਕਨੌਟ ਪਲੇਸ 'ਚ ਜਿਹੜਾ ਹਨੂੰਮਾਨ ਜੀ ਦਾ ਮੰਦਿਰ ਹੈ ਉੱਥੇ ਮਿਲਾਂਗੇ। 11:30 ਇੱਕ ਵਜੇ ਪਾਰਟੀ ਦਫ਼ਤਰ ਦੇ ਵਿੱਚ, ਜਿਹੜੀ ਆਮ ਆਦਮੀ ਪਾਰਟੀ ਦਾ ਦਫ਼ਤਰ ਹੈ, ਉੱਥੇ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਇੱਕ ਤਰੀਕੇ ਨਾਲ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਹੁਣ ਜਾ ਸਕਦੇ ਹੋ, ਚੋਣ ਕੈਂਪੇਨ ਦਾ ਮਾਹੌਲ ਭਖਿਆ ਹੋਇਆ ਅਤੇ ਇਸ ਵਿਚਾਲੇ ਹੁਣ ਨਜ਼ਰਾਂ 11:30 ਦੇ ਉੱਤੇ, ਅਤੇ ਨਾਲ ਹੀ ਤੁਸੀਂ ਕਹਿ ਸਕਦੇ ਹੋ 1 ਵਜੇ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਉੱਤੇ ਵੀ ਲਾਜ਼ਮੀ ਤੌਰ 'ਤੇ ਹੋਣਗੀਆਂ ਕਿ ਕੇਜਰੀਵਾਲ ਆਖਿਰ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਝ ਕਹਿੰਦੇ ਨੇ। ਪਰ ਇੱਕ ਚੀਜ਼ ਬਹੁਤ ਕਲੀਅਰ ਹੈ ਕਿ ਕੇਜਰੀਵਾਲ ਬਾਹਰ ਆ ਚੁੱਕੇ ਨੇ, 1 ਜੂਨ ਤੱਕ ਬਾਹਰ ਰਹਿਣਗੇ, ਅਤੇ ਉਹਨਾਂ ਦੇ ਵੱਲੋਂ ਲਾਜ਼ਮੀ ਤੌਰ 'ਤੇ ਜਿਹੜੀ ਇਹ ਚੋਣ ਕੈਂਪੇਨ ਨੂੰ ਭਖਾਇਆ ਜਾਏਗਾ। ਚੋਣ ਪ੍ਰਚਾਰ ਰੋਡ ਸ਼ੋਅ ਕਰਦੇ ਹੋਏ ਨਜ਼ਰ ਆਉਣਗੇ ਦਿੱਲੀ ਦੀਆਂ ਵੱਖ ਵੱਖ ਸੀਟਾਂ ਦੇ ਉੱਤੇ, ਸੜਕਾਂ ਦੇ ਉੱਤੇ, ਔਰ ਹਰਿਆਣਾ ਦੀ ਜਿਹੜੀ ਇੱਕ ਸੀਟ ਹੈ ਜਾਂ ਹੋਰ ਸੀਟਾਂ ਨੇ ਉਹਨਾਂ ਦੇ ਉੱਤੇ ਵੀ ਅਰਵਿੰਦ ਕੇਜਰੀਵਾਲ ਪ੍ਰਚਾਰ ਕਰਦੇ ਹੋਏ ਨਜ਼ਰ ਆਉਣਗੇ। ਅਤੇ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ, ਕਿਉਂਕਿ ਪੰਜਾਬ 'ਚ ਬਿਲਕੁਲ ਆਖਰੀ ਗੇਟ ਦੇ ਵਿੱਚ ਵੋਟਾਂ ਪੈਣੀਆਂ ਨੇ, 10 ਤਰੀਕ ਹੈ, ਤਾਂ ਪੰਜਾਬ ਦੇ ਪ੍ਰਚਾਰ ਦੇ ਲਈ ਅਜੇ ਆਮ ਆਦਮੀ ਪਾਰਟੀ ਦੇ ਕੋਲ, ਅਰਵਿੰਦ ਕੇਜਰੀਵਾਲ ਦੇ ਕੋਲ 18-20 ਦਿਨ ਦਾ ਸਮਾਂ ਅਜੇ ਬਾਕੀ ਹੈ, ਕਿਉਂਕਿ 30 ਮਈ ਤੱਕ ਹੀ ਪ੍ਰਚਾਰ ਹੋ ਸਕੇਗਾ। ਹਾਂ, 25 ਤਰੀਕ ਨੂੰ ਵੋਟਾਂ ਪੈਣੀਆਂ ਨੇ ਦਿੱਲੀ ਦੇ ਵਿੱਚ, ਔਰ 25 ਤੋਂ ਬਾਅਦ ਤੁਸੀਂ ਕਹਿ ਸਕਦੇ ਹੋ ਇਨਫੈਕਟ ਕਿ 23 ਤਰੀਕ ਨੂੰ ਉੱਥੇ ਚੋਣ ਪ੍ਰਚਾਰ ਰੁਕ ਜਾਏਗਾ ਦਿੱਲੀ ਦੇ ਵਿੱਚ, ਤਾਂ ਉਸ ਤੋਂ ਬਾਅਦ ਹੀ ਪੰਜਾਬ ਦਾ ਰੁਕ ਕੀਤਾ ਗਿਆ। ਤੁਹਾਨੂੰ ਸੁਣਵਾਉਂਦੇ ਹਾਂ ਕਿ ਅਰਵਿੰਦ ਕੇਜਰੀਵਾਲ ਨੇ ਜਦੋਂ ਜ਼ਮਾਨਤ ਮਿਲੀ ਤਾਂ ਉਸ ਤੋਂ ਬਾਅਦ ਕੀ ਕੁਝ ਕਿਹਾ। सबसे पहले मैं हनुमान जी के चरणों में वंदना करना चाहता हूँ। हनुमान जी के आशीर्वाद से, ¡Gracias!
ਕੇਜਰੀਵਾਲ ਬਾਹਰ ਆ ਕੇ ਇਨਕਲਾਬ ਦੇ ਨਾਰੇ ਉਹਨਾਂ ਦੇ ਲੱਗਦੇ ਹੋਏ ਨਜ਼ਰ ਆਏ ਉਹਨਾਂ ਦੇ ਸਮਰਥਕਾਂ ਦੇ ਵੱਲੋਂ। ਤੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਤੁਹਾਡੇ ਵਿਚਾਲੇ ਆ ਕੇ ਬਹੁਤ ਵਧੀਆ ਲੱਗ ਰਿਹਾ, ਬਹੁਤ ਅਹਿਮ ਖਬਰ ਲਾਜ਼ਮੀ ਤੌਰ ਤੇ। ਸਭ ਲੋਕੋ ਕਾ ਤਹੇ ਦਿਲ ਸੇ ਬਹੁਤ ਬਹੁਤ ਸ਼ੁਕਰੀਆ। ਅਰਵਿੰਦ ਕੇਜਰੀਵਾਲ ਬਾਹਰ ਆਏ ਨੇ, ਗੱਲਬਾਤ ਕੀਤੀ ਹੈ ਆਪਣੇ ਸਮਰਥਕਾਂ ਦੇ ਨਾਲ, ਉੱਥੇ ਜਿਹੜੇ ਪਾਰਟੀ ਦੇ ਵਰਕਰ ਆਗੂ ਪਹੁੰਚੇ ਹੋਏ ਸੀ ਉਹਨਾਂ ਦੇ ਨਾਲ। ਔਰ ਅਰਵਿੰਦ ਕੇਜਰੀਵਾਲ ਦੀ ਅੰਤਰੀਮ ਜ਼ਮਾਨਤ ਤੋਂ ਬਾਅਦ ਹੋਈ ਰਿਹਾਈ ਤੋਂ ਬਾਅਦ ਹੁਣ ਪੂਰੇ ਦੇਸ਼ ਦੀਆਂ ਨਜ਼ਰਾਂ ਦਿੱਲੀ ਦੇ ਉੱਤੇ ਲਾਜ਼ਮੀ ਤੌਰ ਤੇ ਟਿੱਕੀਆਂ ਹੋਈਆਂ ਨੇ। ਆਮ ਆਦਮੀ ਪਾਰਟੀ ਦੇ ਲਈ, ਜੋ ਮੈਂ ਵਾਰ ਵਾਰ ਜ਼ਿਕਰ ਕਰ ਰਿਹਾ ਕਿੰਨੀ ਵੱਡੀ ਸੰਜੀਵਨੀ ਸਾਬਿਤ ਹੋਵੇਗੀ ਜਾਂ ਹੋ ਸਕਦੀ ਹੈ ਉਹ ਦੇਖਣਾ ਹੋਏਗਾ। ਅਰਵਿੰਦ ਕੇਜਰੀਵਾਲ ਫਿਲਹਾਲ ਸ਼ਨੀਵਾਰ ਦੇ ਦਿਨ ਦਾ ਪਲਾਨ ਦੱਸ ਚੁੱਕੇ ਨੇ ਕਿ ਸ਼ਨੀਵਾਰ ਨੂੰ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਕਿਸ ਤਰੀਕੇ ਨਾਲ ਉਤਰਨਗੇ। ਲਾਜ਼ਮੀ ਤੌਰ ਤੇ ਬਾਹਰ ਆਏ ਨੇ ਤੇ ਹੁਣ ਉਹਨਾਂ ਦੇ ਵੱਲੋਂ ਪਰਿਵਾਰ ਦੇ ਨਾਲ ਜਿਹੜੇ ਹੋਰ ਕਰੀਬੀ ਨੇ, ਮੁੱਖ ਮੰਤਰੀ ਭਗਵੰਤ ਮਾਨ ਉੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਇਹ ਮੁਲਾਕਾਤਾਂ ਦਾ ਦੌਰ ਅੱਜ ਪੂਰਾ ਜਿਹੜੀ ਦੇਰ ਰਾਤ ਤੱਕ ਜਾਰੀ ਰਹੇਗਾ। ਉਸ ਤੋਂ ਬਾਅਦ ਸਵੇਰੇ 11:30 ਵਜੇ ਕਨੌਟ ਪਲੇਸ ਦੇ ਹਨੂੰਮਾਨ ਮੰਦਿਰ ਦੇ ਵਿੱਚ ਮੱਥਾ ਟੇਕਣਗੇ ਅਰਵਿੰਦ ਕੇਜਰੀਵਾਲ। ਉਹਨਾਂ ਨੇ ਆਪਣੇ ਸੰਬੋਧਨ ਦੇ ਦੌਰਾਨ ਕਿਹਾ ਕਿ ਆਪਾਂ ਮਿਲਾਂਗੇ 11:30 ਵਜੇ ਹਨੂੰਮਾਨ ਮੰਦਿਰ ਦੇ ਵਿੱਚ। ਇਸ ਦੇ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਕਿ 1 ਵਜੇ ਪਾਰਟੀ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਣਗੇ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਦੇ CM ਵੀ ਉੱਥੇ ਬੈਠੇ ਹੋਣਗੇ। ਭਗਵੰਤ ਮਾਨ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਮੀਦ ਕੀਤੀ ਜਾ ਸਕਦੀ ਹੈ ਕਿ ਹੋਣਗੇ, ਔਰ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ ਸਾਰੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੋਏ ਨਜ਼ਰ ਆ ਸਕਦੇ ਨੇ, ਇਹ ਕਿਆਸ ਲਗਾਏ ਜਾ ਸਕਦੇ ਨੇ। ਪਰ ਪਿਛਲੇ 50-51 ਦਿਨ ਦੇ ਵਿੱਚ ਕੀ ਕੁਝ ਹੋਇਆ ਹੈ, ਬਾਹਰ ਕਿਸ ਤਰੀਕੇ ਨਾਲ ਸਿਆਸਤ ਭਖੀ ਹੈ, ਆਮ ਆਦਮੀ ਪਾਰਟੀ ਨੂੰ ਲੈ ਕੇ ਟਿੱਪਣੀਆਂ BJP ਦੀਆਂ ਕੀ ਰਹੀਆਂ ਨੇ, ਆਮ ਆਦਮੀ ਪਾਰਟੀ ਦਾ ਪੂਰਾ ਐਕਸ਼ਨ ਪਲਾਨ ਕਿਸ ਤਰੀਕੇ ਦਾ ਰਿਹਾ ਹੈ, ਜਾਂ ED ਜਾਂ ਅਦਾਲਤ ਦੇ ਵਿੱਚ ਜਿਹੜੀਆਂ ਗੱਲਾਂ ਹੋ ਰਹੀਆਂ ਸੀ ਉਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਕੀ ਪਲਾਨ ਬਣਾਇਆ, ਜਾਂ ਜੇਲ੍ਹ ਦੇ ਅੰਦਰ ਕੀ ਕੁਝ ਉਹਨਾਂ ਨੇ ਐਕਸਪੀਰੀਅੰਸ ਕੀਤਾ, ਇਨਸੁਲਿਨ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਸੀ ਉਸ ਨੂੰ ਲੈ ਕੇ ਵੀ, ਤਾਂ ਉਹ ਸਾਰੀਆਂ ਚੀਜ਼ਾਂ ਇੱਕ ਤਰੀਕੇ ਨਾਲ ਕਹਿ ਸਕਦੇ ਹੋ ਕਿ ਅਰਵਿੰਦ ਕੇਜਰੀਵਾਲ ਆਪਣੇ ਆਗੂਆਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਦੇਰ ਰਾਤ ਤੱਕ ਅੱਜ ਡਿਸਕਸ ਕਰ ਸਕਦੇ ਨੇ। ਤੇ ਉਸ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਹੈ ਉਸ ਦੇ ਵਿੱਚ ਬਹੁਤ ਸਾਰੇ ਅਹਿਮ ਖੁਲਾਸੇ, ਅਹਿਮ ਗੱਲਾਂ ਜਾਂ ਇਲਜ਼ਾਮ ਹੋ ਸਕਦੇ ਨੇ। ਅਰਵਿੰਦ ਕੇਜਰੀਵਾਲ ਦਾ ਜਿਹੜੀ ਰਿਹਾਇਸ਼ ਹੈ, ਮੁੱਖ ਮੰਤਰੀ ਰਿਹਾਇਸ਼, ਉਸ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ 'ਚ ਜਮਾਵੜਾ ਉਹਨਾਂ ਦੇ ਸਮਰਥਕਾਂ ਦਾ, ਅਤੇ ਇਸ ਦੇ ਨਾਲ ਨਾਲ ਆਤਿਸ਼ਬਾਜ਼ੀ ਵੀ ਕੀਤੀ ਜਾ ਰਹੀ ਹੈ। ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਦੀ ਰਿਹਾਈ ਦੀ ਖੁਸ਼ੀ ਦੇ ਵਿੱਚ ਆਮ ਆਦਮੀ ਪਾਰਟੀ ਜਸ਼ਨ ਦੇ ਮਾਹੌਲ ਦੇ ਵਿੱਚ ਹੈ ਇਸ ਸਮੇਂ। ਹਾਲਾਂਕਿ ਸਿਆਸੀ ਪਾਰਟੀਆਂ ਇੰਤਜ਼ਾਰ ਕਰ ਰਹੀਆਂ ਨੇ ਕਿ ਜਸ਼ਨ 4 ਜੂਨ ਨੂੰ ਮਨਾਵਾਂਗੇ, ਜਦੋਂ ਜਿੱਤ ਹੋਏਗੀ, ਕਿਸ ਦੀ ਜਿੱਤ ਹੁੰਦੀ ਹੈ ਲੋਕ ਤੈਅ ਕਰਨਗੇ। ਪਰ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਜਸ਼ਨ ਮਨਾਉਣ ਦਾ ਮੌਕਾ ਜ਼ਰੂਰ ਮਿਲਿਆ, ਜਦੋਂ ਉਹਨਾਂ ਦੇ ਕੌਮੀ ਕਨਵੀਨਰ, ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਚਿਹਰਾ ਹੈ ਅਰਵਿੰਦ ਕੇਜਰੀਵਾਲ, ਜਦੋਂ ਜੇਲ੍ਹ ਤੋਂ ਬਾਅਦ ਬਾਹਰ ਆਏ ਨੇ, ਤਾਂ ਉਸ ਦੌਰਾਨ ਕਿਸ ਤਰੀਕੇ ਨਾਲ ਮਾਹੌਲ ਨਜ਼ਰ ਆਇਆ ਉਹ ਤਸਵੀਰਾਂ ਦੇ ਜ਼ਰੀਏ ਸਭ ਕੁਝ ਬਿਆਨ ਹੋ ਰਿਹਾ ਹੈ। ਔਰ ਇਹ ਸਿਰਫ ਦਿੱਲੀ ਤੱਕ ਦੀਆਂ ਤਸਵੀਰਾਂ ਆ, CM ਦਿਖੇ ਨੇ ਦਿੱਲੀ ਦੇ, ਉੱਥੇ ਤੱਕ ਦੀਆਂ ਤਸਵੀਰਾਂ ਨਹੀਂ ਨੇ, ਬਲਕਿ ਤੁਸੀਂ ਇਹ ਕਹਿ ਸਕਦੇ ਹੋ ਕਿ ਇਹ ਤਸਵੀਰਾਂ ਤਕਰੀਬਨ ਹਰ ਥਾਂ ਦੇ ਉੱਤੇ ਨਜ਼ਰ ਆਈਆਂ, ਚਾਹੇ ਆਮ ਆਦਮੀ ਪਾਰਟੀ ਦੇ ਆਗੂ ਪੰਜਾਬ ਦੇ ਵਿੱਚ ਹੋਣ, ਜਿਹੜੇ ਵੱਖ ਵੱਖ ਮੰਤਰੀ ਨੇ ਉਹ ਆਪਣੇ ਲੈਵਲ ਦੇ ਉੱਤੇ ਖੂਬ ਜਿਹੜੇ ਸੈਲੀਬ੍ਰੇਟ ਇਸ ਮੂਵਮੈਂਟ ਨੂੰ ਕਰਦੇ ਹੋਏ ਨਜ਼ਰ ਆਏ ਨੇ। ਔਰ ਅਰਵਿੰਦ ਕੇਜਰੀਵਾਲ ਜਦੋਂ ਪਹੁੰਚੇ ਤਾਂ ਉਹਨਾਂ ਦੀ ਗੱਡੀ ਅੱਗੇ ਨਹੀਂ ਜਾ ਪਾ ਰਹੀ ਸੀ, ਮੀਡੀਆ ਦਾ, ਉਹਨਾਂ ਦੇ ਸਮਰਥਕਾਂ ਦਾ ਜਮਾਵੜਾ ਇਸ ਤਰੀਕੇ ਨਾਲ ਸੀ। ਅਰਵਿੰਦ ਕੇਜਰੀਵਾਲ ਪਹਿਲਾਂ ਗੱਡੀ ਦੇ ਵਿੱਚ ਬੈਠੇ ਹੀ ਧੰਨਵਾਦ ਸਭ ਦਾ ਕਰਦੇ ਰਹੇ, ਪਰ ਉਸ ਤੋਂ ਬਾਅਦ ਗੱਡੀ ਤੋਂ ਬਾਹਰ ਨਿਕਲੇ, ਗੱਡੀ ਦੀ ਛੱਤ ਤੋਂ ਜਿਹੜੀ ਸਨਰੂਫ ਹੁੰਦੀ ਹੈ ਉਸ ਤੋਂ ਬਾਹਰ ਆ ਕੇ ਉਹਨਾਂ ਦੇ ਵੱਲੋਂ ਸਭ ਦਾ ਬਹੁਤ ਧੰਨਵਾਦ ਕੀਤਾ ਗਿਆ। ਔਰ ਕਰੀਬ 2.5 ਮਿੰਟ ਦੀ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਦੀ ਸਪੀਚ ਸੀ ਜਾਂ ਸੰਬੋਧਨ ਸੀ, ਜਿਸ ਦੇ ਵਿੱਚ ਉਹਨਾਂ ਨੇ ਵਿਰੋਧੀਆਂ ਦੇ ਉੱਤੇ, BJP ਦੇ ਉੱਤੇ ਕਿਸੇ ਤਰ੍ਹਾਂ ਦਾ ਪੋਲੀਟੀਕਲ ਕੋਈ ਨਿਸ਼ਾਨਾ ਨਹੀਂ ਸਾਧਿਆ, ਉਹਨਾਂ ਦੀ ਜਿਹੜੀ ਗੱਲਾਂ ਦੇ ਵਿੱਚ BJP ਦਾ ਜਾਂ ਕਿਸੇ ਹੋਰ ਦਾ ਜ਼ਿਕਰ ਨਹੀਂ ਸੀ। ਇੱਕ ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਬਹੁਤ ਧੰਨਵਾਦ ਤੁਹਾਡਾ, ਮੈਂ ਤੁਹਾਡੇ ਵਿਚਾਲੇ ਆਇਆ, ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ, ਦੁਆਵਾਂ ਕੀਤੀਆਂ ਉਹਨਾਂ ਦਾ ਧੰਨਵਾਦ, ਜੁਡੀਸ਼ਰੀ ਦਾ ਧੰਨਵਾਦ,
ਤੇ ਨਾਲ ਹੀ ਕੱਲ੍ਹ ਦੇ ਪ੍ਰੋਗਰਾਮ ਕੀ ਰਹਿਣਗੇ ਉਸਦਾ ਵੀ ਐਲਾਨ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਵੱਖ ਵੱਖ ਬਿਆਨ ਸਾਹਮਣੇ ਆ ਰਹੇ ਨੇ ਉਹ ਤੁਹਾਨੂੰ ਦਿਖਾਵਾਂਗੇ ਸੁਣਾਵਾਂਗੇ ਪਰ ਹੁਣ ਤੱਕ ਇਸ ਪੂਰੇ ਕੇਸ ਦੇ ਵਿੱਚ ਕੀ ਕੁਝ ਖਾਸ ਰਿਹਾ ਮੈਂ ਉਸਦਾ ਜ਼ਿਕਰ ਕਰਾਂ ਤਾਂ ਉਸ ਦੇ ਵਿੱਚ ਦੇਖੋ 21 ਮਾਰਚ ਨੂੰ ਗ੍ਰਿਫਤਾਰੀ ਹੁੰਦੀ ਹੈ 21 ਮਾਰਚ ਤੋਂ ਬਾਅਦ ਅਰਵਿੰਦ ਕੇਜਰੀਵਾਲ 10 ਮਈ ਨੂੰ ਅੱਜ ਰਿਹਾਅ ਹੋ ਚੁੱਕੇ ਨੇ ਔਰ 1 ਜੂਨ ਤੱਕ ਅੰਤਰਿਮ ਜ਼ਮਾਨਤ ਮਿਲੀ ਹੈ ਤੇ ਉਸ ਤੋਂ ਬਾਅਦ 2 ਜੂਨ ਨੂੰ ਅਰਵਿੰਦ ਕੇਜਰੀਵਾਲ ਨੂੰ ਸਰੈਂਡਰ ਕਰਨਾ ਹੋਵੇਗਾ ਅਦਾਲਤ ਦੇ ਵੱਲੋਂ ਇਹ ਸਾਫ਼ ਕੀਤਾ ਗਿਆ ਹੈ ਔਰ ਜੇਲ੍ਹ ਤੋਂ ਜਦੋਂ ਬਾਹਰ ਨਿਕਲੇ ਨੇ ਉਹਨਾਂ ਦਾ ਕਾਫਲਾ ਨਿਕਲਿਆ ਉਸ ਸਮੇਂ ਦੀਆਂ ਤਸਵੀਰਾਂ ਵੀ ਸਾਡੇ ਤੱਕ ਪਹੁੰਚੀਆਂ ਨੇ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਇਹ ਕਾਰ ਦੇ ਵਿੱਚੋਂ ਨਿਕਲ ਕੇ ਇੱਕ ਹਾਫ ਬਾਜੂ ਟੀ ਸ਼ਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਨਜ਼ਰ ਆਏ ਗ੍ਰੇਇਸ਼ ਬਲੈਕ ਤੁਸੀਂ ਕਹਿ ਸਕਦੇ ਹੋ ਇਹ ਕਲਰ ਸੀ ਅਰਵਿੰਦ ਕੇਜਰੀਵਾਲ ਜਿਸ ਦੇ ਵਿੱਚ ਨਜ਼ਰ ਆਏ ਨੇ ਟੀ ਸ਼ਰਟ ਪਾਈ ਹੋਈ ਅਤੇ ਉਸ ਤੋਂ ਬਾਅਦ ਉਹ ਅੱਗੇ ਆਪਣੇ ਅੰਦਰ ਰਿਹਾਇਸ਼ ਦੇ ਵਿੱਚ ਰਵਾਨਾ ਹੋ ਗਏ ਰਵਾਨਾ ਹੋਏ ਨੇ ਅਤੇ ਨਾਲ ਹੀ ਬਾਹਰ ਸੰਬੋਧਨ ਇੱਕ ਤਰੀਕੇ ਨਾਲ ਕਰਕੇ ਇਹ ਸਾਫ਼ ਕੀਤਾ ਗਿਆ ਕਿ ਕੱਲ ਦੇ ਪ੍ਰੋਗਰਾਮ ਕੀ ਨੇ ਸੁਣਵਾਉਂਦੇ ਹਾਂ ਤੁਹਾਨੂੰ ਅਰਵਿੰਦ ਕੇਜਰੀਵਾਲ ਨੇ ਕੀ ਕੁਝ ਕਿਹਾ ਬਾਹਰ ਆ ਕੇ सबसे पहले
ਤਾਂ ਅਰਵਿੰਦ ਕੇਜਰੀਵਾਲ ਬਾਹਰ ਆਏ ਨੇ ਔਰ ਅਰਵਿੰਦ ਕੇਜਰੀਵਾਲ ਉਸ ਤੋਂ ਬਾਅਦ ਬਾਹਰ ਆ ਕੇ ਕੀ ਕੁਝ ਬੋਲਦੇ ਨਜ਼ਰ ਆਏ, ਮੈਂ ਤੁਹਾਨੂੰ ਗ੍ਰਾਫਿਕਸ ਦੇ ਨਾਲ ਥੋੜ੍ਹੀ ਦੇਰ ਦੇ ਵਿੱਚ ਦਿਖਾਵਾਂਗਾ ਗ੍ਰਾਫਿਕਸ ਦੇ ਜ਼ਰੀਏ ਕਿ ਕੀ ਕੁਝ ਇਸ ਪੂਰੇ ਕੇਸ ਦੇ ਵਿੱਚ ਹੁਣ ਤੱਕ ਦਾ ਅਪਡੇਟ ਰਿਹਾ ਹੈ, ਅਦਾਲਤ ਵਿੱਚ ਕੀ ਟਿੱਪਣੀਆਂ ਹੋਈਆਂ ਨੇ, ਕਿਹੜੀਆਂ ਸ਼ਰਤਾਂ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ, ਗ੍ਰਾਫਿਕਸ ਦੇ ਜ਼ਰੀਏ ਥੋੜ੍ਹੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਅਸੀਂ ਉਹ ਵੀ ਪੂਰੇ ਤੱਥ ਲੈ ਕੇ ਆਵਾਂਗੇ। ਅਰਵਿੰਦ ਕੇਜਰੀਵਾਲ ਬਾਹਰ ਆਏ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵਿੱਚ ਇੱਕ ਜੋਸ਼ ਨਜ਼ਰ ਆ ਰਿਹਾ ਹੈ, ਇਹ ਜੋਸ਼ ਵੋਟਾਂ ਦੇ ਵਿੱਚ ਕਨਵਰਟ ਹੁੰਦਾ ਹੈ, ਬਾਕੀ ਵਰਕਰਾਂ ਦੇ ਵਿੱਚ, ਆਗੂਆਂ ਦੇ ਵਿੱਚ ਜੋਸ਼ ਭਰਨ ਦੇ ਵਿੱਚ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਦੀ ਐਂਟਰੀ ਕਿੰਨੀ ਕਾਰਗਰ ਸਾਬਿਤ ਹੁੰਦੀ ਹੈ ਇਹ ਸਮਾਂ ਦੱਸੇਗਾ, 4 ਜੂਨ ਤੱਕ ਦਾ ਇੰਤਜ਼ਾਰ ਕਰਨਾ ਹੋਏਗਾ। ਪਰ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਇਸ ਪੂਰੇ ਅੰਤਰੀਮ ਰਾਹਤ ਨੂੰ ਸੈਲੀਬ੍ਰੇਟ ਕਰ ਰਹੀ ਹੈ, ਉਹ ਇੱਕ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਜ਼ਰੂਰ ਆਮ ਆਦਮੀ ਪਾਰਟੀ ਨੂੰ ਇੱਕ ਸੰਜੀਵਨੀ ਦੀ ਤਰ੍ਹਾਂ ਲੱਗ ਰਿਹਾ ਕਿ ਇੱਕ ਸੰਜੀਵਨੀ ਦੀ ਤਰ੍ਹਾਂ ਹੈ ਕਿ ਆਮ ਆਦਮੀ ਪਾਰਟੀ ਦੇ ਲਈ ਇਹ ਪੂਰਾ ਜਿਹੜਾ ਘਟਨਾਕ੍ਰਮ ਰਿਹਾ ਹੈ। ਤਾਂ ਮੈਂ ਕੋਸ਼ਿਸ਼ ਕਰਦਾ ਆਪਣੀ ਟੀਮ ਨੂੰ ਕਹਾਂਗਾ ਜੇਕਰ ਗ੍ਰਾਫਿਕਸ ਦੇ ਜ਼ਰੀਏ ਅਸੀਂ ਦਿਖਾ ਸਕੀਏ ਤਾਂ 51 ਦਿਨਾਂ ਬਾਅਦ ਜ਼ਮਾਨਤ ਮਿਲੀ ਹੈ, ਗ੍ਰਿਫਤਾਰੀ ਹੋਈ ਸੀ 21 ਮਾਰਚ ਨੂੰ, ਜੇਲ੍ਹ ਗਈ 1 ਅਪ੍ਰੈਲ ਨੂੰ, ਜ਼ਮਾਨਤ ਹੋਈ 10 ਮਈ ਨੂੰ, ਜੇਲ੍ਹ 'ਚ ਵਾਪਸੀ ਹੋਏਗੀ 2 ਜੂਨ ਨੂੰ। ਇਹ 4 ਫਿਗਰਸ ਜਾਂ 4 ਡੇਟਾਂ ਬਹੁਤ ਅਹਿਮ ਨੇ ਜਿਹੜੀਆਂ ਅਸੀਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਜਸ਼ਨ ਦਾ ਮਾਹੌਲ ਇੱਕ ਪਾਸੇ ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ 51 ਦਿਨਾਂ ਬਾਅਦ ਜ਼ਮਾਨਤ ਦੇ ਉੱਤੇ ਬਾਹਰ ਆਏ ਨੇ। ਗ੍ਰਿਫਤਾਰੀ ਹੋਈ ਸੀ 21 ਮਾਰਚ ਨੂੰ, ਤੁਹਾਨੂੰ ਯਾਦ ਹੋਏਗਾ ਦੇਰ ਰਾਤ ਪਹੁੰਚੀ ਸੀ ED ਦੀ ਟੀਮ, ਉੱਥੇ ਜਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸ ਤੋਂ ਬਾਅਦ ਕਿਉਂਕਿ ਪਹਿਲਾਂ ਤਾਂ ਅਦਾਲਤ ਤੋਂ ਜਿਹੜੀ ਪੁੱਛਗਿੱਛ ਦੇ ਲਈ ਸਮਾਂ ਲਿਆ ਜਾਂਦਾ ਹੈ ਉਸ ਨੂੰ ਰਿਮਾਂਡ ਕਿਹਾ ਜਾਂਦਾ ਹੈ, ਤਾਂ ED ਦੀ ਪੁੱਛਗਿੱਛ ਦੇ ਲਈ ED ਕਸਟਡੀ ਦੇ ਵਿੱਚ ਰਹੇ ਅਰਵਿੰਦ ਕੇਜਰੀਵਾਲ ਕਰੀਬ ਕਰੀਬ ਤੁਸੀਂ ਕਹਿ ਸਕਦੇ ਹੋ ਕਿ 10 ਦਿਨ, ਔਰ ਉਸ ਤੋਂ ਬਾਅਦ 1 ਅਪ੍ਰੈਲ ਨੂੰ ਅਦਾਲਤ ਦੇ ਵੱਲੋਂ ਜਿਹੜਾ ਜੁਡੀਸ਼ੀਅਲ ਕਸਟਡੀ ਦੇ ਵਿੱਚ ਯਾਨੀ ਕਿ ਜੇਲ੍ਹ ਭੇਜ ਦਿੱਤਾ ਗਿਆ ਸੀ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਦੇ ਵੱਲੋਂ, ਤੇ ਫਿਰ ਆਮ ਆਦਮੀ ਪਾਰਟੀ ਰੁੱਖ ਕਰਦੀ ਹੈ ਦਿੱਲੀ ਅਦਾਲਤਾਂ ਦਾ, ਔਰ ਕਰਦੇ ਕਰਦੇ ਪਹੁੰਚ ਗਏ ਸੁਪਰੀਮ ਕੋਰਟ ਤੱਕ, ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਤੱਕ। ਔਰ ਫਿਰ 10 ਮਈ ਦਾ ਦਿਨ ਆਇਆ ਜਦੋਂ ਜ਼ਮਾਨਤ ਮਿਲੀ ਤੇ ਰਿਹਾਈ ਹੋਈ, ਤੇ ਫਿਰ ਜੇਲ੍ਹ ਵਾਪਸੀ ਦਾ ਵੀ ਟਾਈਮ ਦੱਸ ਦਿੱਤਾ ਗਿਆ ਅਦਾਲਤ ਦੇ ਵੱਲੋਂ ਕਿ ਅਰਵਿੰਦ ਕੇਜਰੀਵਾਲ ਨੂੰ 1 ਜੂਨ ਤੱਕ ਅਸੀਂ ਰਾਹਤ ਦੇ ਰਹੇ ਹਾਂ, 2 ਜੂਨ ਨੂੰ ਅਰਵਿੰਦ ਕੇਜਰੀਵਾਲ ਨੂੰ ਵਾਪਸ ਸਰੈਂਡਰ ਕਰਨਾ ਹੋਵੇਗਾ। ਹੁਣ ਸ਼ਰਤਾਂ ਕਿਹੜੀਆਂ ਨੇ, ਸ਼ਰਤਾਂ ਵਾਲੇ ਗ੍ਰਾਫਿਕਸ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਹੜੀਆਂ ਸ਼ਰਤਾਂ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਜ਼ਮਾਨਤ ਹੈ ਉਹ ਮਿਲੀ ਹੈ। ਤਾਂ ਇਹ ਬਹੁਤ 4 ਤਰੀਕਾਂ ਜਿਹੜੀਆਂ ਅਹਿਮ ਨੇ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ। 10 ਮਈ ਦਾ ਦਿਨ ਸੀ ਜਦੋਂ ਕੇਜਰੀਵਾਲ ਨੂੰ ਜ਼ਮਾਨਤ ਮਿਲੀ, ਬਾਹਰ ਆਏ ਨੇ ਉਹ। 25 ਮਈ ਬਹੁਤ ਅਹਿਮ ਤਰੀਕ ਹੈ, ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਵੋਟਾਂ ਪੈਣਗੀਆਂ 25 ਮਈ ਦੇ ਦਿਨ, ਔਰ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣਗੀਆਂ, ਜਦਕਿ 2 ਜੂਨ ਨੂੰ ਅਰਵਿੰਦ ਕੇਜਰੀਵਾਲ ਨੂੰ ਵਾਪਸੀ ਜੇਲ੍ਹ ਦੇ ਵਿੱਚ ਕਰਨੀ ਹੋਵੇਗੀ। ਯਾਨੀ ਇੱਕ ਚੀਜ਼ ਤਾਂ ਬਹੁਤ ਕਲੀਅਰ ਹੈ ਕਿ 25 ਜੂਨ ਤੇ 1 ਜੂਨ ਜਦੋਂ ਦੋਵੇਂ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਦਿੱਲੀ ਤੇ ਪੰਜਾਬ ਦੇ ਵਿੱਚ, ਤਾਂ ਇਹ 2 ਦਿਨ ਤਾਂ ਬਹੁਤ ਅਹਿਮ ਨੇ ਆਮ ਆਦਮੀ ਪਾਰਟੀ ਦੇ ਲਈ। ਇਨਫੈਕਟ ਉਸ ਤੋਂ ਪਹਿਲਾਂ ਵਾਲਾ ਸਮਾਂ, ਅਗਲੇ ਕਰੀਬ ਕਰੀਬ 20 ਦਿਨ ਬਹੁਤ ਅਹਿਮ ਸਿਆਸਤ ਦੇ ਤੌਰ ਦੇ ਉੱਤੇ ਦੇਖਿਆ ਜਾਵੇ, ਤਾਂ 10 ਮਈ ਨੂੰ ਕੇਜਰੀਵਾਲ ਨੂੰ ਜ਼ਮਾਨਤ, ਤੇ ਉਸ ਤੋਂ ਬਾਅਦ 25 ਮਈ ਨੂੰ ਦਿੱਲੀ 'ਚ ਚੋਣ, 1 ਜੂਨ ਨੂੰ ਪੰਜਾਬ ਦੇ ਵਿੱਚ ਚੋਣ, ਔਰ 2 ਜੂਨ ਨੂੰ ਜੇਲ੍ਹ ਦੇ ਵਿੱਚ ਵਾਪਸੀ ਹੋਵੇਗੀ ਜਾਂ ਸਰੈਂਡਰ ਕਰਨਾ ਹੋਏਗਾ ਅਰਵਿੰਦ ਕੇਜਰੀਵਾਲ। ਇਹ ਪੂਰਾ ਜਿਹੜੇ ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਦੀਆਂ ਤੁਹਾਨੂੰ ਤਰੀਕਾਂ ਅਸੀਂ ਦਿਖਾ ਰਹੇ ਹਾਂ ਕਿ ਕਿਹੜੀਆਂ ਅਹਿਮ ਤਰੀਕਾਂ ਨੇ, ਉਸ ਤੋਂ ਬਾਅਦ ਕਿਹੜੀਆਂ ਸ਼ਰਤਾਂ ਦੇ ਨਾਲ ਉਹਨਾਂ ਨੂੰ ਜ਼ਮਾਨਤ ਮਿਲੀ ਆ, ਉਹ ਸ਼ਰਤਾਂ ਵੀ ਕੁਝ ਹੀ ਪਲਾਂ ਦੇ ਵਿੱਚ ਤੁਹਾਡੀ ਸਕਰੀਨ ਦੇ ਉੱਤੇ ਆਉਣਗੀਆਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਖ ਵੱਖ ਥਾਵਾਂ ਤੋਂ ਜਿਹੜੇ ਬਿਆਨ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਉਹ ਵੀ ਤੁਹਾਨੂੰ ਸੁਣਾ ਸਕੀਏ। 10 ਮਈ ਤਾਂ ਕੁਝ ਹੋਰ ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦਿਖਾਉਂਦੇ ਹਾਂ। ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਅਦਾਲਤ ਦੇ